ਕੁਝ ਦਿਨ ਪਹਿਲਾਂ ਆਪਣੇ ਨਾਨਕੇ ਘਰ ਆਏ ਐਨਆਰਆਈ ਮੁੰਡੇ ਤੇ ਕੁਝ ਮੁੰਡਿਆਂ ਵੱਲੋਂ ਤੇਜ਼ਧਾਰ ਹਥਿਆਰਾਂ ਨਾਲ ਜਾਨਲੇਵਾ ਹਮਲਾ ਕੀਤਾ ਗਿਆ ਅਤੇ ਇਸ ਹਮਲੇ ਦੇ ਵਿੱਚ ਐਨਆਰਆਈ ਮੁੰਡੇ ਤੇ ਕਾਫੀ ਸੱਟਾਂ ਲੱਗੀਆਂ ਜਿਸ ਨੂੰ ਇਲਾਜ ਲਈ ਹਸਪਤਾਲ ਭਰਤੀ ਕਰਵਾਇਆ ਗਿਆ। ਪਰਿਵਾਰ ਦੀ ਸ਼ਿਕਾਇਤ ਦੇ ਆਧਾਰ ਤੇ ਕੁਝ ਲੋਕਾਂ ਦੇ ਖਿਲਾਫ ਮਾਮਲਾ ਵੀ ਦਰਜ ਕਰਵਾਇਆ ਗਿਆ ਤੇ ਜਿਸ ਤੋਂ ਬਾਅਦ ਪੁਲਿਸ ਨੇ ਆਪਣੀ ਜਾਂਚ ਪੜਤਾਲ ਸ਼ੁਰੂ ਕੀਤੀ ਤੇ ਇੱਕ ਨਜ਼ਦੀਕੀ ਘਰ ਤੋਂ ਸੀਸੀਟੀਵੀ ਫੁਟੇਜ ਬਰਾਮਦ ਹੋਈ ਜਿਸ ਦੇ ਵਿੱਚ ਹਮਲਾਵਰਾਂ ਦੀ ਵੀਡੀਓ ਰਿਕਾਰਡਿੰਗ ਵੀ ਪੁਲਿਸ ਨੂੰ ਮਿਲੀ ਜਿਸ ਤੋਂ ਬਾਅਦ ਪੁਲਿਸ ਨੇ ਜਾਂਚ ਦੌਰਾਨ 4 ਮੁੰਡਿਆਂ ਨੂੰ ਜੋ ਗੁਰਦਾਸਪੁਰ ਅਤੇ ਬਟਾਲਾ ਦੇ ਰਹਿਣ ਵਾਲੇ ਸਨ ਉਹਨਾਂ ਨੂੰ ਗ੍ਰਿਫਤਾਰ ਕਰ ਲਿਆ ਗਿਆ। ਹਾਲਾਂਕਿ ਇਸ ਮਾਮਲੇ ਦੇ ਵਿੱਚ ਐਨਆਰਆਈ ਪਰਿਵਾਰ ਵੱਲੋਂ ਮੀਡੀਆ ਨਾਲ ਕੋਈ ਗੱਲਬਾਤ ਕਰਨ ਤੋਂ ਵੀ ਇਨਕਾਰ ਕਰ ਦਿੱਤਾ ਗਿਆ ਅਤੇ ਦੂਜੇ ਪਾਸੇ ਇਸ ਸੰਬੰਧੀ ਪੁਲਿਸ ਨੇ ਖੁਲਾਸਾ ਕਰਦੇ ਹੋਏ ਦੱਸਿਆ ਕਿ ਅਮਰੀਕਾ ਦਾ ਰਹਿਣ ਵਾਲਾ ਨੌਜਵਾਨ ਜੋ ਭਾਰਤ ਆਇਆ ਸੀ ਅਤੇ ਆਪਣੇ ਨਾਨਕੇ ਪਰਿਵਾਰ ਨੂੰ ਮਿਲਣ ਫਰੀਦਕੋਟ ਪਹੁੰਚਿਆ ਹੋਇਆ ਸੀ ਅਤੇ ਉਹ ਆਪਣੇ ਨਾਨਕੇ ਪਰਿਵਾਰ ਨਾਲ ਧਾਰਮਿਕ ਥਾਵਾਂ ਦੀ ਯਾਤਰਾ ਕਰਕੇ ਵਾਪਸ ਆਇਆ ਤਾਂ ਸਵੇਰੇ ਤੜਕੇ ਉਸ ਉੱਤੇ ਕੁਝ ਲੜਕਿਆਂ ਵੱਲੋਂ ਤੇਜ਼ਧਾਰ ਹਥਿਆਰਾਂ ਨਾਲ ਹਮਲਾ ਕਰ ਦਿੱਤਾ ਗਿਆ ਜਿਸ ਕਾਰਨ ਉਹ ਗੰਭੀਰ ਜ਼ਖਮੀ ਹੋ ਗਿਆ। ਜਿਸ ਸੰਬੰਧੀ ਮਾਮਲਾ ਦਰਜ ਕਰਕੇ ਉਹਨਾਂ ਵੱਲੋਂ ਜਾਂਚ ਸ਼ੁਰੂ ਕੀਤੀ ਗਈ ਅਤੇ ਹੁਣ ਜਾਂਚ ਦੇ ਵਿੱਚ ਸਾਹਮਣੇ ਹੈ ਕਿ ਐਨਆਰਆਈ ਮੁੰਡੇ ਦੀ ਮਾਤਾ ਦਾ ਅਮਰੀਕਾ ਦੇ ਵਿੱਚ ਗੈਸ ਸਟੇਸ਼ਨ ਹੈ ਜਿੱਥੇ ਅਮਨ ਨਾਮਕ ਇੱਕ ਪੰਜਾਬੀ ਮੁੰਡਾ ਕੰਮ ਕਰਦਾ ਸੀ ਜਿਸ ਨੂੰ ਚੋਰੀ ਕਰਦੇ ਹੋਏ ਫੜਿਆ ਗਿਆ ਜਿਸ ਤੋਂ ਬਾਅਦ ਉਸਨੂੰ ਨੌਕਰੀ ਤੋਂ ਕੱਢ ਦਿੱਤਾ ਗਿਆ ਜਿਸਦੀ ਬੇਇੱਜ਼ਤੀ ਦਾ ਬਦਲਾ ਲੈਣ ਲਈ ਉਸ ਵੱਲੋਂ ਪੰਜਾਬ 'ਚ ਬੈਠੇ ਆਪਣੇ ਸਾਥੀਆਂ ਤੋਂ ਐਨਆਰਆਈ ਮੁੰਡੇ ਤੇ ਹਮਲਾ ਕਰਵਾਇਆ ਗਿਆ ਤੇ ਆਪਣੇ ਸਾਥੀਆਂ ਨੂੰ ਇਸ ਲਈ ਕੁਝ ਪੈਸੇ ਵੀ ਵਿਦੇਸ਼ ਤੋਂ ਭੇਜੇ। ਉਹਨਾਂ ਨੇ ਦੱਸਿਆ ਕਿ ਇਨ੍ਹਾਂ ਹਮਲਾਵਰਾਂ ਵੱਲੋਂ ਇੱਕ ਦਿਨ ਪਹਿਲਾਂ ਐਨਆਰਆਈ ਮੁੰਡੇ ਦੀ ਰੈਕੀ ਵੀ ਕਰਵਾਈ ਗਈ ਅਤੇ ਸੋਸ਼ਲ ਮੀਡੀਆ ਦੇ ਜ਼ਰੀਏ ਉਸਦੀ ਲੋਕੇਸ਼ਨ ਵੀ ਟਰੈਕ ਕੀਤੀ ਗਈ ਜਿਸ ਤੋਂ ਬਾਅਦ ਉਹਨਾਂ ਵੱਲੋਂ ਐਨਆਰਆਈ ਮੁੰਡੇ ਤੇ ਹਮਲਾ ਕੀਤਾ ਗਿਆ ਅਤੇ ਪੁਲਿਸ ਨੇ ਦੱਸਿਆ ਕਿ ਇਸ ਮਾਮਲੇ ਦੇ ਵਿੱਚ 4 ਮੁਲਜ਼ਮਾਂ ਨੂੰ ਗ੍ਰਿਫਤਾਰ ਕਰ ਲਿਆ ਗਿਆ ਜੋ ਗੁਰਦਾਸਪੁਰ ਅਤੇ ਬਟਾਲਾ ਦੇ ਰਹਿਣ ਵਾਲੇ ਨੇ। ਉਹਨਾਂ ਨੇ ਦੱਸਿਆ ਕਿ ਮਾਮਲੇ ਦੀ ਪੜਤਾਲ ਦੇ ਦੌਰਾਨ 4 ਮੁਲਜ਼ਮਾਂ ਨੂੰ ਗ੍ਰਿਫਤਾਰ ਕਰ ਲਿਆ ਗਿਆ ਜੋ ਗੁਰਦਾਸਪੁਰ ਅਤੇ ਬਟਾਲਾ ਦੇ ਰਹਿਣ ਵਾਲੇ ਨੇ ਅਤੇ ਉਹਨਾਂ ਦੇ ਖਿਲਾਫ ਵੱਖ ਵੱਖ ਧਾਰਾਵਾਂ ਦੇ ਤਹਿਤ ਮਾਮਲਾ ਵੀ ਦਰਜ ਕਰ ਲਿਆ ਗਿਆ। ਇਹ ਜੀ ਲੜਕਾ ਆਪਣਾ ਉਸ ਦਿਨ ਪਹਿਲਾਂ ਬਾਹਰੋਂ ਆਇਆ ਸੀਗਾ, ਇਹਨਾਂ ਦੀ ਰਹਿਸ਼ ਜਿਹੜੀ ਹੈਗੀ ਆ ਆਪਣਾ ਅਦਰ ਸਟੇਟ 'ਚ ਹੈਗੀ ਆ। ਇਹਦੇ ਜਿਹੜੇ ਨਾਨਕੇ ਸੀ ਜਿੱਥੇ ਫਰੀਦਕੋਟ ਅਤੇ ਘੁੰਮਣ ਲਈ ਆਇਆ ਸੀਗਾ, ਪਹਿਲਾਂ ਕਈ ਧਾਰਮਿਕ ਸਥਾਨਾਂ ਦੀ ਇਹਨੇ ਯਾਤਰਾ ਕੀਤੀ, ਉੱਥੋਂ ਘੁੰਮਦਿਆਂ ਜਿਹੜੇ ਵਾਪਸ ਆ ਰਹੇ ਸੀਗੇ ਤਾਂ ਇਹ 5 ਤਰੀਕ ਜਿਹੜੀ ਆ ਰਾਤ ਨੂੰ ਜਦ ਇਹ ਵਾਪਸ ਮੁੜੇ ਤਾਂ ਇਹ 4 ਕੁ ਵਜੇ ਆਪਦੇ ਘਰ ਪਹੁੰਚੇ ਆ। ਇੱਥੇ ਅਣਪਛਾਤੇ ਬੰਦਿਆਂ ਨੇ ਜਿਹੜਾ ਇਹਨਾਂ 'ਤੇ ਦਾਤਾਂ ਨਾਲ ਹਮਲਾ ਕਰਤਾ ਜੀ, ਜਿਹਦੇ ਨਾਲ ਇਹਨਾਂ ਦੇ ਕਾਫੀ ਸੱਟਾਂ ਲੱਗੀਆਂ ਅਤੇ ਉਸ ਤੋਂ ਬਾਅਦ ਫਿਰ ਜਿਹੜਾ ਇਹਨਾਂ ਨੂੰ ਹੋਸਪਿਟਲ ਐਡਮਿਟ ਕੀਤਾ ਗਿਆ ਜੀ, ਕੇਸ ਰਜਿਸਟਰ ਕੀਤਾ ਗਿਆ। ਇਸ ਤੋਂ ਬਾਅਦ ਜਿਹੜੇ ਆ ਇਹ ਬੰਦੇ ਜਿਹੜੇ ਆ ਫਿਰ ਨੋਮੀਨੇਟ ਹੋਏ, ਪਹਿਚਾਣ ਜਦ ਹੋਈ ਬੰਦਿਆਂ ਦੀ, ਇਹ ਬੰਦੇ ਬਟਾਲਾ ਅਤੇ ਗੁਰਦਾਸਪੁਰ ਨਾਲ ਸੰਬੰਧਿਤ ਹੈ। ਇੱਕ ਦਾ ਨਾਂ ਦਲਜੋਤ ਸਿੰਘ ਹੈ ਜੀ, ਇੱਕ ਜਸ਼ਨਪ੍ਰੀਤ ਸਿੰਘ ਹੈ ਜੀ, ਇਸ ਤੋਂ ਇਲਾਵਾ ਐਮੀ ਨਿਮਰਤਪਾਲ ਸਿੰਘ ਹੈਗਾ ਜੀ, ਲਵਪ੍ਰੀਤ ਲਵ ਹੈਗਾ। ਅਤੇ ਪਹਿਲਾਂ ਇਹਨਾਂ ਨੇ ਜੀ 4 ਤਰੀਕ ਨੂੰ ਇਹਨਾਂ ਦੀ ਰੈਕੀ ਕੀਤੀ ਆ, ਰੈਕੀ ਕਰਕੇ ਉਸ ਤੋਂ ਬਾਅਦ ਫਿਰ ਜਦ ਇਹਨਾਂ ਨੂੰ ਇਹ ਪਤਾ ਲੱਗ ਗਿਆ, ਇੱਕ ਇਹਨਾਂ ਨੇ ID ਜਿਹੜੀ ਆ ਦੂਸਰੀ ਸਨੈਪਚੈਟ ਜਿਹੜੀ ਆ ਉਹਦੇ 'ਤੇ ਉਹਦੇ ਨਾਲ ਗੱਲ ਕਰ ਰਹੇ ਸੀ, ਜਦ ਚੈਟਿੰਗ ਕਰ ਰਹੇ ਸੀ, ਚੈਟਿੰਗ ਦੇ ਦੌਰਾਨ ਜਿਹੜੀ ਇਹਨਾਂ ਦੀ ਲੋਕੇਸ਼ਨ ਵਗੈਰਾ ਲੈਂਦੇ ਰਹੇ, ਉਹਨੂੰ ਪੁੱਛਦੇ ਰਹੇ। ਅਲਟੀਮੇਟ ਜਿਹੜਾ ਇਹਨਾਂ ਦੇ ਫਿਰ 60 ਫੁੱਟ ਮਾਰੀ ਆ, ਇੱਕ ਅਮਨ ਨਾਂ ਦਾ ਲੜਕਾ ਹੈਗਾ ਜੀ ਬਾਹਰ, ਉਹ ਜਿਹੜਾ ਇਹਨਾਂ ਦੀ ਮਦਰ ਕੋਲ ਇਹਨਾਂ ਦਾ ਗੈਸ ਸਟੇਸ਼ਨ ਵੀ ਹੈ ਜੀ ਬਾਹਰ, ਅਤੇ ਉੱਥੇ ਇਹਨੇ ਜਿਹੜਾ ਸਟੋਰ ਵਗੈਰਾ ਹੈਗਾ ਉਹਨਾਂ ਨੇ ਕਿਤੇ ਉਹਨਾਂ ਦੇ ਦੱਸਣ ਮੁਤਾਬਕ ਚੋਰੀ ਕਰਦਾ ਫੜ ਲਿਆ ਕਿਤੇ, ਉਹਨਾਂ ਨੇ ਉਹਨਾਂ ਨੂੰ ਡਰੋਪ ਕਰਤਾ, ਉਹਨੂੰ ਨੌਕਰੀ ਤੋਂ ਜਵਾਬ ਦੇ ਤਾ।
ਉਸ ਗੁੱਸੇ 'ਚ ਆ ਕੇ ਜਿਹੜਾ ਜੀ ਇਹਨਾਂ ਨੇ ਜਿਹੜਾ ਹਮਲਾ ਕੀਤਾ, ਇਹ ਮੁੰਡਿਆਂ ਨੂੰ ਉਹਨਾਂ ਨੇ ਬਾਹਰੋਂ ਪੈਸੇ ਪੂਸੇ ਵੀ ਜਿਹੜੇ ਪਾਏ ਅਤੇ ਉਹਨਾਂ ਨੇ ਜਿਹੜਾ ਸਫਾਰੀ ਲੈ ਕੇ ਕੀਤਾ ਸਾਰਾ ਕੁਛ। ਵੈਸੇ ਤਾਂ ਉਹਦਾ ਫਰੰਟ ਸਰਕਲ ਹੈਗਾ ਜੀ ਇਹਨਾਂ ਮੁੰਡਿਆਂ ਨਾਲ, ਜਿਹੜਾ ਅਮਨ ਹੈਗਾ ਉਹਦਾ ਨਾਂ, ਜਿਹੜਾ ਹੈਗਾ ਸੁਖਪ੍ਰੀਤ ਵੀ ਆ, ਡੀ ਪੀ ਮਾਨ ਨਾਂ ਦੀ ਉਹ ਇੱਕ ਬਣਾਈ ਬੈਠਾ ਜੀ ਆਈ ਡੀ, ਮਤਲਬ ਵੈਸੇ ਉਹਦਾ ਨਾਮ ਉਹਦਾ ਸੁਖਪ੍ਰੀਤ ਬਨੂ ਵੀ ਆ, ਅਮਨ ਵੀ ਕਹਿ ਦਿੰਦੇ ਜੀ। ਤਾਂ ਉਹਨੇ ਕੁਛ ਪੈਸੇ ਵੀ ਪਾਏ ਇਹਨਾਂ ਨੂੰ, ਪਰ ਵੈਸੇ ਉਹਦੇ ਜਿਹੜੇ ਫਰੈਂਡ ਸਰਕਲ ਦੇ ਮੁੰਡੇ ਆ ਜੀ ਜਿਹਨਾਂ ਨੇ ਇਹਦੀ ਕੁੱਟਮਾਰ ਕੀਤੀ। ਕਿੱਥੋਂ ਆਇਆ ਸੀਗਾ ਮੁੰਡਾ ਜੀ? ਜੀ ਅਮੈਰੀਕਾ ਤੋਂ ਆਇਆ ਸੀਗਾ, ਮੈਂ ਥੋੜ੍ਹਾ ਜਿਹਾ ਸਿਕਿਉਰਿਟੀ ਪੁਆਇੰਟ ਆਫ ਵਿਊ ਤੋਂ ਇਹਨਾਂ ਦੀ ਉਹ ਸ਼ਹਿਰ ਨਹੀਂ ਕੋਟ ਕਰ ਰਿਹਾ। ਹੁਣ ਕੀ ਕਾਰਵਾਈ ਹੋਈ ਅੱਗੇ? ਇਹਨਾਂ ਦੇ ਜਿਹੜਾ ਹਾਰਟ ਦੇ ਜਿਹੜੇ ਅਸੀਂ ਧਾਰਾ ਲਾ ਕੇ ਪਰਚੇ ਦਿੱਤੇ ਗਏ ਆ, ਪੁਰਾਣੀ 458 ਹੁੰਦੀ ਸੀਗੀ ਜੀ, ਅਤੇ ਹੁਣ ਦੇ ਜਿਹੜੀਆਂ ਨਵੀਆਂ ਧਾਰਾਵਾਂ ਦੇ ਤਹਿਤ ਜਿਹੜਾ BNS ਦੇ ਤਹਿਤ ਕੇਸ ਰਜਿਸਟਰ ਕੀਤਾ ਗਿਆ ਇਹਨਾਂ ਦੀ 331(6), 118(1), 115(2), 3(5) BNS ਇਹਦੇ ਤਹਿਤ ਕੇਸ ਰਜਿਸਟਰ ਕੀਤੇ ਗਏ। ਕਾਫੀ ਸੱਟਾਂ ਸੀਗੀਆਂ ਜੀ ਇਹਦੇ, ਅਤੇ ਜਿਹੜੀ ਸ਼ਾਰਪ ਵੀ ਆ, ਅਤੇ ਲੇਟੈਸਟ ਜਿਹੜਾ ਮੈਨੂੰ ਪਤਾ ਲੱਗਿਆ ਸ਼ਾਇਦ 326 'ਚ ਕਨਵਰਟ ਹੋਈ, ਕਿਉਂਕਿ ਇੱਥੋਂ ਸ਼ਿਫਟ ਕਰਨਾ ਪਿਆ ਸੀਗਾ ਜੀ, ਉਹਨਾਂ ਨੂੰ ਬਿਹਤਰ ਇਲਾਜ ਲਈ ਚੰਡੀਗੜ੍ਹ। ਇਹਨਾਂ ਦੀ ਸ਼ਨਾਖਤ ਹੋ ਗਈ ਜੀ, ਜਿਹੜੇ ਆ ਲੜਕੇ ਗ੍ਰਿਫਤਾਰ ਕੀਤੇ ਜਾ ਚੁੱਕੇ ਜੀ।